साजन लोपो ते परमजीत सिंह बुरज कलारा पेश करदे हन। इतिहास की शुरुआत करके उन्हें समाप्त भी करना है और समा भी थोड़ा है। थोड़े समय का मतलब है भाई ने जीरे तो अगे जाने ते टाइम रात भी जान जून दे जी ने हूँ असी थोड़ी जी माफी भी मंगा के थोड़ा जा शॉर्ट करके अभी इतिहास में सुनावे भी पूरा भी करा जे इतिहास सिरजे कोई पूरा ना हो संगत का रस नहीं बनता मन घबराते ने भी ठीक ने असी प्रबंध भी करके तुम बेनती करा कि समय की कलगी वाले पातशाह तो असाह चोज ने कितों भी छेड़ लो अमृत दिया बूंदा ने अमृत दिया आप उस मौके की गल करते हाँ जब माछू वाले ने अंदर शहनशाह कलगी वाले पांच प्यार ने बेनती करके हुक्म दे के रवान कर दिता तो महाराज तुम माछू वाले तक ये जी गढ़ी है चमकौर की ये छड दो चमकौर तो चमकौर तो बेड़ा हो जाओ। माछू वाले रवान होने वास्ते सतगुरां ने जब उन्होंने ताड़ी मार के निकले तो चारे पासे सेना सी पर सतगुरु की रहमत निकल गई। एक बहलोलपुर पिंड है 8 मील से चमकौर साहब तो उसे नगीने खत्री सेवादार से उसके घर आए वो घबरा गया उन्हें आवाज सुन के सतगुरां दा कहना भी आप तो उजड़े फिरदे सानू भी उजाड़ू मेरे घर ना मड़ो। उन्हें जवाब दिता सतगुरां ने शराफ देता तेरा पिंड घटू जरूर पर बदला नहीं। चले गए झाड़ साहब होके सतगुरु माछू वाले जंगल में आके डेरा ला लिया। माछू वाले जंगलों के बीच महाराज ने जिहड़े रात बोले गीत गाए वो जे हुण मैं इस विस्तार में पैना ता जिहड़ी इन्होंने मंग की है भाई परमजीत उन्होंने भी आह कविता सुननी है वो रस नहीं बनना। उत्थे अजीब गाने गुरु जी ने परमार्थी बोले हजारड़े का सानू सत्थर चंगा भट खेड़िया का रहना ये भी एक अजीब गल है। महाराज ने पहले यह भी कहा सी भई खंजर प्याला सुन सराही बिंग किसाइया का सेना खंजर साडे प्याले ने ते सोलिया ने झूठे साडी सराही है जिहदे विच शराब समझ लो मैं समझ लो असी वह पी के नशेई होके खंडे बहुने कलगी बारे गुरु अकाल पुरख नूं कहिंदे जिवें किसाइयां दा बिंग लग्या हुंदा बकरे नूं तो सानूं बिंग भी ला छड्डे है पर असी मस्ताने वो नशे च झलदे हां पर तेरा प्यार नहीं तोड़दे। प्यार तां कच्चे बंदे नहीं तोड़दे। उन्होंने एक अजीब गल ये कही है जे खोज तां जांदा टेढ़े पासे पर बंदे कई सोचदे ने जिहड़ा ये कहा यारड़े दा सानूं सत्थर चंगा भट खेड़िया दीआं खेड़िया दा रहना कहिंदे कच्चे बंदे भी अपने प्यारियां दा प्यार नहीं छड्डदे असीं तां पक्के आ जिवें यारड़े दा सानूं सत्थर चंगा अपने यारां दीआं तां मकाना ही चंगीआं भट खेड़िया दा रहना बीबी हीर खेड़े छड के कबरां च पै गई ते उह कच्चे सी पर असीं तां पक्के दूरी आ असीं किवें छड्ड दांगे तेरा प्यार जो मर्जी कर लै ठोस आंबे वाहेगुरु दित्ते प्यार च। हुण अगे दी गल है दिन चढ़िया गदाबे ते पंजाबे दा खूह सी उह माछू बाणा उदो पिंडे सी इन्ना नहीं सी गदाबा दिन चढ़े आया अपने खूह ते तां देखिया सतगुरु समाधि च बैठे ने आसे पासे दया सिंह धर्म सिंह मान सिंह उहने सोचिया सतगुरु ने वह चरणा से देखिया समाधि खुल गई। महाराज नूं कहिंदा सच्चे पातशाह 10 मिनट की आग्या दिओ ਉਹ ਭੱਜਿਆ ਘਰ ਨੂੰ ਆਪਣੇ ਭਾਈ ਪੰਜਾਬੀ ਨੂੰ ਆਉਂਦਾ ਸੱਚੀ ਸਰਕਾਰ ਆਪਣੇ ਖੂਹ 'ਤੇ ਆ ਚੱਲੀਏ ਦੁੱਧ ਗਰਮ ਕਰਕੇ ਜ਼ੋਰ ਲਾ ਕੇ ਜਿੰਨਾ ਕੁ ਹੋਇਆ ਉਹ ਗੁਰੂ ਦੇ ਚਰਨਾਂ 'ਚ ਆਏ ਸਤਿਗੁਰਾਂ ਨੂੰ ਅੰਮ੍ਰਿਤ ਭੋਗ ਲਵਾਏ ਦੁੱਧ ਛਕਾਏ ਛਕਾ ਕੇ ਬੇਨਤੀ ਕੀਤੀ ਸੱਚੇ ਪਾਤਸ਼ਾਹ ਸਾਨੂੰ ਪਤਾ ਹੈ ਤੁਸੀਂ ਜੰਗਾ ਸ਼ੁੱਧਾਂ ਦੇ ਵਿੱਚੋਂ ਆਏ ਹੋ ਪਰ ਇਹ ਕਿਰਪਾ ਕਰੋ ਸਾਡੇ ਚਵਾਰੇ 'ਚ ਚਲੋ ਉੱਥੇ 1-2 ਦਿਨ ਆਰਾਮ ਕਰੋ। चारे पवित्र आत्मा सतगुरु के नाल जिहड़े सी गुलाबा पंजाबा ते धर्म सिंह दया सिंह मान सिंह ये माछू वाले
ਭਾਈ ਗੁਲਾਬੇ ਦੇ ਚਵਾਰੇ 'ਚ ਜਾ ਚੜੇ, ਉੱਥੇ ਆਰਾਮ ਕੀਤਾ ਤੇ ਇਸ਼ਨਾਨ ਕੀਤੇ, ਭੋਜਨ ਪਾਣੀ ਛਕੇ। ਇੱਧਰੋਂ ਜਦ ਦਿਨ ਚੜਿਆ, ਉਹਨਾਂ ਜਾਲਮਾਂ ਨੇ ਦੇਖਿਆ ਵੀ ਯੁੱਧ ਕਰੀਏ। ਭਾਈ ਸੰਗਤ ਸਿੰਘ ਦੇ ਉੱਤੇ ਚੱਲ ਗਈ ਸੀ, ਉਹ ਖੰਡਾ ਫੜ ਕੇ ਮੈਦਾਨ 'ਚ ਨਿਕਲਿਆ। ਜਦ ਉਹ ਯੁੱਧ ਕਰਦਾ ਸ਼ਹੀਦ ਹੋ ਗਿਆ, ਜਾਲਮਾਂ ਨੂੰ ਪਤਾ ਲੱਗਿਆ ਵੀ ਗੁਰੂ ਜੀ ਕਲਗੀ ਵਾਲੇ ਮਾਰੇ ਗਏ, ਸ਼ਹੀਦ ਹੋ ਗਏ। ਜਦ ਉਹ ਮੁਨਸਬੀ ਕਰਨ ਵਾਲਿਆਂ ਨੇ ਦੇਖਿਆ, ਉਹ ਆਹਦੇ ਇਹ ਦਸਵਾਂ ਗੁਰੂ ਨਹੀਂ ਹੈ, ਇਹ ਤਾਂ ਬੰਦਾ ਕੋਈ ਹੋਰ ਹੈ। ਉਹ ਜਾਲਮ ਘਬਰਾਏ, ਉਹਨਾਂ ਨੇ ਪੈੜਾਂ ਲਈਆਂ ਵੀ ਗੁਰੂ ਜੀ ਤਾਂ ਇਹ ਪੈਰ ਜਿੱਥੇ ਤਾੜੀ ਵੱਜੀ ਇੱਥੋਂ ਦੀ ਨੰਗੇ ਨੇ। ਬਹਿਲੋਰ ਪੁਰੀ ਆਏ, ਝਾੜ ਸਾਹਿਬ ਗਏ। ਆਖਰ ਉਹ ਦਿਨ ਖੜੇ ਖੜੇ 4 ਵਜੇ ਸ਼ਾਮ ਦੇ, ਉਹ ਸਾਰੀ ਫੌਜਾਂ ਦਲੇਰ ਖਾਂ ਜਰਨੈਲ ਦੇ ਹਵਾਲੇ। ਉਹ ਮਾਛੂ ਬੜੇ ਜੰਗਲ ਦੇ ਉਸ ਖੂਹ ਦੇ ਉੱਤੋਂ ਪੈੜਾਂ ਪਿੰਡ ਵੱਲ ਤੁਰ ਪਈਆਂ। ਉਹ ਆਖਦੇ ਵੀ ਘੇਰਾ ਪਾ ਲਓ, ਗੁਰੂ ਹੈ ਪਿੰਡ 'ਚ। ਜਦ ਉਹਨਾਂ ਜਾਲਮਾਂ ਨੇ ਚਾਰੇ ਪਾਸੇ ਘੇਰੇ ਘੱਤ ਲਏ, ਬਈ ਲੜਕੇ ਨੂੰ ਤਲਾਸ਼ੀ ਕਰਾਂਗੇ, ਕਿਸੇ ਪਾਸੇ ਗੁਰੂ ਨਿਕਲ ਨਾ ਜਾਵੇ, ਹੈ ਇੱਥੇ ਹੀ। ਹੁਣ ਇਹਦੇ ਮਤਲਬ ਇੱਥੋਂ ਕਵਿਤਾ ਸੁਣੋ। ਜਦ ਗੁਲਾਬਾ ਕੁਦਰਤੀ ਕਿਤੇ ਬਾਹਰ ਨਿਕਲਿਆ, ਉਹਨੇ ਦੇਖੀ ਚਾਰੇ ਪਾਸੇ ਸੈਨਾ ਦੇ ਦਲ ਉਤਰੇ, ਉਹ ਕੰਬ ਗਿਆ। ਉਹ ਘਰੇ ਆ ਕੇ ਗੁਰੂ ਦੇ ਚਰਨਾਂ 'ਚ ਡਿੱਗਿਆ। ਉਹ ਆਖਦਾ ਮਨਾਂ 'ਚ, ਹੋਰ ਤਾਂ ਕੋਈ ਗੱਲ ਨਹੀਂ, ਅਸੀਂ ਤਾਂ ਖਤਮ ਹੋ ਜਾਈਏ ਭਾਵੇਂ ਜਿਵੇਂ ਹੋਵੇ, ਪਰ ਜੇ ਸਾਡੇ ਘਰੋਂ ਤੁਸੀਂ ਫੜੇ ਗਏ, ਸਾਨੂੰ ਕਲੰਕ ਲੱਗੂ। ਚਾਰੇ ਪਾਸੇ ਫੌਜਾਂ ਨੇ, ਸ਼ਹਿਨਸ਼ਾਹ ਕਹਿੰਦੇ ਹੋਏ ਗੁਲਾਬੇ ਪੰਜਾਬੇ, ਤੱਤੀ ਵਾਰਾ ਨਹੀਂ ਲੱਗਦੀ। ਹੁਣ ਇੱਥੋਂ ਵਿਚਾਰ ਸੁਣੋ। ਜਦ ਸੰਗਤ ਸਿੰਘ ਦੀ ਪਛਾਣ ਕੀਤੀ, ਇਹ ਕਲਗੀ ਵਾਲਾ ਗੁਰੂ ਨਹੀਂ ਹੈ, ਦੇਖਾਂ ਭਲਾ ਵੀ ਫੌਜਾਂ ਚੜ੍ਹਾਈ ਕਰਕੇ ਜਿਵੇਂ ਆ ਕੇ ਮਾਛੂ ਬਾੜੇ ਨੂੰ ਘੇਰੇ ਪਾਉਂਦੀਆਂ ਨੇ, ਉਹ ਸਮੇਂ ਦਾ ਵਿਚਾਰ ਸੁਣੋ। ਘੇਰਾ ਮਾਛੂ ਬਾੜੇ ਨੂੰ ਨਾ ਜਾਲਮਾਂ ਨੇ ਇਉਂ ਪਾਇਆ ਸੀ। ਉਹ ਕੀਤੀ ਜਦ ਪਛਾਣ ਸੰਗਤ ਸਿੰਘ ਸ਼ਹੀਦ ਦੀ, ਗੁਰੂ ਗੋਬਿੰਦ ਸਿੰਘ ਨੇ ਸਭ ਦਾ ਦਿਲ ਦਹਿਲਾਇਆ, ਗੁਰੂ ਗੋਬਿੰਦ ਸਿੰਘ ਨੇ ਸਭ ਦਾ ਦਿਲ ਦਹਿਲਾਇਆ। ਕਲਗੀ ਵਾਲਾ ਭੱਜ ਕੇ ਨਿਕਲ ਗਿਆ ਚਮਤ ਹੋਰ ਜੋਰ, ਕਲਗੀ ਵਾਲਾ ਭੱਜ ਕੇ ਨਿਕਲ ਗਿਆ ਚਮਤ ਹੋਰ ਜੋਰ, ਸਰਹੰਦ ਸੂਬੇ ਨੇ ਹੈ ਜਾਲੇ ਛੋਰ ਮਚਾਇਆ, ਸਰਹੰਦ ਸੂਬੇ ਨੇ ਹੈ ਜਾਲੇ ਛੋਰ ਮਚਾਇਆ। ਜਵਾਬ ਦਲੇਰ ਖਾਨ ਨੇ ਸਖਤ ਹੁਕਮ ਫਰਮਾਇਆ, ਜਵਾਬ ਦਲੇਰ ਖਾਨ ਨੇ ਸਖਤ ਹੁਕਮ ਫਰਮਾਇਆ। ਕਤਰੀ ਜਦੋਂ ਨਗੀਨਾ ਜਾ ਕੇ ਪੁੱਛ ਪਛਾਇਆ, ਖਬਰ ਮੇਰੀਆਂ ਸਤਗੁਰ ਮਾਛੀ ਵਾੜੇ ਪਹੁੰਚ ਗਏ, ਖਬਰ ਮੇਰੀਆਂ ਸਤਗੁਰ ਮਾਛੀ ਵਾੜੇ ਪਹੁੰਚ ਗਏ। ਜਾਲਮ ਦਲ ਨੇ ਤੇਰਾ ਦਿਨ ਸ਼ਿਵਦੇ ਨੂੰ ਪਾਇਆ, ਜਾਲਮ ਦਲ ਨੇ ਤੇਰਾ ਦਿਨ ਸ਼ਿਵਦੇ ਨੂੰ ਪਾਇਆ, ਇੱਥੋਂ ਵੱਜ ਕੇ ਸੱਤ ਦੋਏ ਚੌਂਦਾ ਨਿਕਲ ਜਾਵੇ ਨਾ, ਇੱਥੋਂ ਵੱਜ ਕੇ ਸੱਤ ਦੋਏ ਚੌਂਦਾ ਨਿਕਲ ਜਾਵੇ ਨਾ, ਕਰ ਲੋ ਕਾਇਮ ਮੋਰ ਚੇ ਕਰਨਾ ਨੂੰ ਸਮਝਾਇਆ, ਕਰ ਲੋ ਕਾਇਮ ਮੋਰ ਚੇ ਕਰਨਾ ਨੂੰ ਸਮਝਾਇਆ। ਧਰਤੀ ਤੋਂ ਲੇ ਖੰਭੀ ਅੰਦਰ ਵੀ ਚਕਰਾਇਆ,
धरती बेले खाली अमर भी चकराया सैना देख चे उठ के हो सकला तेरे कोके काल बने फिर सीधा बहलाया कोके काल बने फिर सीधा बहलाया दीवाना लगती सतगुर कहते तोहानो अके तरस पुराना ते पना मरताया अके तरस पुराना ते पना मरताया कलापा ते पंजाबा ते ने मारा साडे घरों जे तुसी फड़े गए असी कलंकत हो गए। महाराज कहने एक कम ऐसे नहीं असी आउंदे नहीं सी, एक मतलब है इस पिंड माछू बाड़े विच ओ कम वास्ते आया। वाडे जी दसो, कहने पहला पैसे गनी नबी खां दो भाई मुसलमान ने उन्हां नूं लियाओ बुला के। गुरु दे सेवक सी गनी खां ते नबी खां। गलाबा गया गनी नबी खां नूं कहा भाई करंगी वाला गुरु साडे चबारे च बैठा है तुहानू याद करदे ने। दोवें भाई भज्जे भावें जात दे मुसलमान सी आके चरणा ते डिगे। सच्चे पातशाह शुक्रिया आपके दर्शन दसो हुकम। महाराज कहने बई गनी खां इक इत्थे माई है राम देवी अखां तो ओह बसीर नेत्र दे हाणी अठ साल का सदा चोला बनाई बैठी है खतर का। कहनी है जे सतगुरु मेरा चोला अंग ला ले। उन्हें कत्या बुनिया अन्नी बीबी ने बनाया ते जा ओनू लिया ओदा चोला लैन वास्ते असी इत्थे पहुंचे। गया गनी खां माई नूं कहा माई तेरे कोले चोला है गुरु का। उन्हें धा मारी ओ वीर हैगा कहते आजा फिर गुरु तेन याद करते हैं बुलाते हैं। माई जी भुजा फड़ी चबारे चढ़ा ली गुरु के चरणा च चोला रख दिता। धन सच्चे पातशाह महाराज कहते माई सचखंड का टिकट है सिर ते हथ धरिया ते मोड़ दी। सतगुरु कहते गनी खां यही चोला ले जा खद्दर का। ललारी नू कह रात रात रंग के सुका के दे दे। आंदा जी सतबचन ललारी को गया। ललारी को आंदा भई इहनू पक्का रंग दे के चोले नू सुका के दे दे रात रात। ललारी कहना तेरा दिमाग खराब है। वो भलिया लोका चार किलो खद्दर का चोला ते इस नू पहले तो असी भट्ठी चढ़ा के एक दिन पक्के रंग च रखते हाँ दूजे दिन इहनू कढ़दे दो दिन च सुकूगा। कम तो यह तीन दिन है तू आ रात रात दे दे तो रात है। सुका कपड़ा बाहर पा दो सुकने वे भिज जूगा ये सुकूगा कि गनी खां जी समझ च आया भी गल तो ठीक है। मुड़ आया कहते सतगुरु ललारी का जवाब दे गया बोल ऐसा सुकना नहीं ये बनना नहीं। महाराज कहते चंगा ए कर तेनू श्रद्धा है साढ़े से विश्वास है वादा मर्द मैं खुदा का रूप समझदा बिल्कुल ठीक है। कहते फिर तू चोला ले जा। ललारी की मट्टी चक ली उस पानी पा दी रंग ना पाई ललारी नू पुछी ना चोला डुबा दी। जब तक उस पानी च चोला डुबाया तो तहा चक्या रंग पक्का होगा कि चोला सुकया सुकाया निकलूगा। चाह चढ़ गया गनी खां ललारी को पहुंचया खराब हुई मट्टी कोई कम मैं आपे करूंगा। ललारी आदा पहले तो मैं सोचा सी भी अभी कमला हूं तो जमा ही पाग ले तू तू कि करेगा वादा तू पास हो मट्टी फड़ा दे। पानी पा के गनी खां ने चोला बिच डुबा था डुबा के उन्हों कंघाल के जब तहां चक्या रंग कोई नहीं पक्का रंग नीला ते सुकया सुकाया। ललारी ने चरण फड़ ले सजना आ जरा मैनू दिखाया तजर्बा यह की किवें होया भला तू दस। वादा दसा की सच्ची सरकार कलगी वाला गुरु गुलाबे के चवारे च बैठे उन्हें कलिया चोड़ है वह हुक्म है
ਉਹਨੇ ਪੈਰ ਫੜ ਲਏ, ਆਵਾਜ਼ ਓਏ ਲੈ ਚੱਲ ਮੈਨੂੰ ਉਸ ਗੁਰੂ ਕੋਲੇ ਜਿਹਨੇ ਆ ਚੋਲੇ ਨੂੰ ਪੱਕਾ ਰੰਗ ਦੇਤਾ ਗਿਆ, ਮੈਨੂੰ ਮਜੀਠੀ ਰੰਗ ਚਾੜ ਦੇ, ਮੈਂ ਚਰਨ ਫੜਾ। ਆ ਕੇ ਲਲਾਰੀ ਡਿੱਗ ਪਿਆ ਚਿਹਰਾ ਚਰਨਾ ਤੇ, ਮਹਾਰਾਜ ਕਿਰਪਾ ਕਰੋ ਜਿਵੇਂ ਇਹਨੂੰ ਰੰਗ ਚਾੜਿਆ ਨਾ ਚੋਲੇ ਨੂੰ, ਉਹ ਮੇਰਾ ਵੀ ਜਨਮ ਮਰਨ ਕੱਟ ਦੋ, ਮੈਨੂੰ ਵੀ ਨੂਰੀ ਰੰਗ ਚੜਾ ਦੋ। ਮਹਾਰਾਜ ਨੇ ਵਰਦਾਨ ਦੇ ਕੇ ਮੋੜਿਆ। ਹੁਣ ਅੱਗੇ ਜਦ ਸ੍ਰੀ ਚੜ੍ਹਨ ਲੱਗਿਆ, ਸਤਿਗੁਰੂ ਆ ਗਏ ਵੀ ਏਦਾਂ ਕਰੋ ਪਲੰਗ ਲਿਆਓ। ਪਲੰਗ ਆ ਗਿਆ, ਸਤਿਗੁਰੂ ਦੇ ਨੀਲਾ ਚੋਲਾ ਉਹੀ ਪਹਿਨ ਕੇ ਉਹਦੇ ਉੱਤੇ ਆਸਣ ਲਾ ਕੇ ਕਹਿੰਦੇ ਏਦਾਂ ਕਰੋ ਚਾਰ ਬੰਦੇ ਤੇ ਇਸ ਪਲੰਗ ਨੂੰ ਉਠਾ ਲਓ। ਬਬਰਾਨਾ ਮਹਾਰਾਜ ਨੇ ਪਿੱਛੇ ਖਿਲਾਰ ਲਈਆਂ ਤੇ ਪਲੰਗ ਤੇ ਲੇਟ ਗਏ ਤੇ ਆਦੇ ਲੈ ਚੱਲੋ, ਕੋਈ ਫਿਕਰ ਨਾ ਕਰੋ, ਫੌਜਾਂ ਘੇਰ ਲਈਆਂ, ਆਪਾਂ ਬਿਲਕੁਲ ਸਿੱਧੇ ਸਾਡੇ ਜਾਵਾਂਗੇ, ਲੁਕਣਾ ਨੀ ਛਿਪਣਾ ਨੀ। ਤੇ ਤੁਸੀਂ ਕਹਿੰਦੇ ਹੋ ਸਾਡਾ ਪੀਰ ਹੈ ਤਾਂ ਉੱਚਦਾ ਪੀਰ, ਆਦੇ ਜੀ ਸਤ ਬਚਨ ਚੱਕ ਲਿਆ। ਇੱਥੇ ਅਜੀਬ ਗੱਲ ਇਹ ਹੈ, ਗਨੀ ਨਬੀ ਖਾਣੇ ਤਾਂ ਮੂਹਰੇ ਮੋਢਾ ਲਾਇਆ ਅਗਲੇ ਪਾਸੇ, ਪਿੱਛੇ ਦਇਆ ਸਿੰਘ ਤੇ ਧਰਮ ਸਿੰਘ, ਮਾਨ ਸਿੰਘ ਚੌਲ ਫੇਰਦਾ ਜਾਂਦਾ ਮਗਲੇ ਪਾਸੇ। ਹੁਣ ਇੱਥੇ ਕਵਿਤਾ ਸੁਣੋ ਬਈ, ਮਾਛੂ ਬਾੜੇ ਵਿੱਚੋਂ ਹੋ ਲਏ ਰਵਾਨ ਜੀ, ਦੇਖੋ ਸ਼ਹਿਨਸ਼ਾਹ ਦੀ ਲੀਲਾ, ਚਾਰੇ ਪਾਸੇ ਤਾਂ ਖੜੀਆਂ ਨੇ ਨਾ ਫੌਜਾਂ, ਤੂਫਾਨ ਬਣੇ ਬਈ ਕੋਈ ਨਿਕਲ ਨਾ ਜਾਵੇ। ਹਜ਼ੂਰ ਆਪਣੀ ਕਿਰਪਾ ਧਾਰ ਕੇ ਜਿਵੇਂ ਚੱਲਦੇ ਨੇ, ਇੱਥੇ ਇੱਕ ਹੋਰ ਵੀ ਚੀਜ਼ ਹੈ, ਤੁਸੀਂ ਜੇ ਜਾ ਕੇ ਨਾ ਗਨੀ ਨਬੀ ਖਾਂ ਦੀਆਂ ਕਬਰਾਂ ਦੇਖੋ। ਅਜੇ ਮੈਂ ਸੱਚ ਮੰਨੂਗਾ, ਜਦੋਂ 5 ਸਾਲ ਪਹਿਲਾਂ ਗਿਆ, 15 ਮਿੰਟ ਮੇਰਾ ਵਿਰਾਗ ਨਹੀਂ ਬੰਦ ਹੋਇਆ ਕਬਰਾਂ ਦੇਖ ਕੇ, ਵੀ ਨਾ ਤਾਂ ਅੰਮ੍ਰਿਤ ਛਕਿਆ, ਦੀਨ ਇਹਨਾਂ ਦਾ ਮੁਸਲਮਾਨ, ਗਨੀ ਨਬੀ ਖਾਂ ਦੇ ਮੋਢਾ ਮੂਹਰੇ ਲਾਇਆ ਪਲੰਗ ਦੇ, ਇਹਨਾਂ ਨੂੰ ਮੌਤ ਤੋਂ ਵੀ ਭੈ ਲੱਗਿਆ, ਇੰਨਾ ਭਰੋਸਾ ਮੁਸਲਮਾਨ ਬੱਚਿਆਂ ਨੂੰ। ਅਜੇ ਦੋਹਾਂ ਦੀਆਂ ਕਬਰਾਂ ਦੇਖ ਕੇ ਐ ਕੀ ਕਰਦੇ ਬਈ, ਜਿਹੜੀ ਮੁੱਠੀਆਂ ਭਰੀ ਜਾਈਏ ਇਹਨਾਂ ਦੀਆਂ। ਪਿਆਰੋ, ਜਿਹੜੇ ਗੁਰੂ ਦੇ ਸ਼ਰਧਾਵਾਨ ਸਿੱਖ ਨੇ ਉਹਨਾਂ ਦੀ ਧੰਨ ਹੈ ਕਮਾਈ। ਆਓ ਸੁਣੋ, ਮਾਛੂ ਬਾੜੇ ਵਿੱਚੋਂ ਹੋ ਲਏ ਰਵਾਨ ਜੀ, ਸਤਿਗੁਰੂ ਕਿਉਂ ਰਵਾਨ ਹੁੰਦੇ ਜੀ। ਓ ਧੰਨ ਤੇਰੇ ਤੇਜ ਧੰਨ ਬਾਜਾ ਵਾਲਿਆ, ਮਾਈ ਤੇਰਾ ਦੇਈ ਵਾਲਾ ਤੇਰਾ ਪਾਲਿਆ ਹੈ, ਮਾਤਾ ਤੇਰਾ ਦੇਈ ਵਾਲਾ ਤੇਰਾ ਪਾਲਿਆ, ਤੇਰਾ ਕੰਨ ਹੋ ਰਿਹਾ ਇਹਨਾਂ ਤਿਹਾਨ ਜੀ, ਮਾਛੀ ਵਾੜੇ ਵਿੱਚੋਂ ਉਹ ਮਿਹਰਬਾਨ ਜੀ, ਮਾਛੀ ਵਾੜੇ ਵਿੱਚੋਂ ਉਹ ਮਿਹਰਬਾਨ ਜੀ, ਪਾਲ ਕੇ ਉਠਾ ਲਿਆ ਚਾਰੇ ਗੁਰੂ ਦਾ, ਪਾਲ ਕੇ ਉਠਾ ਲਿਆ ਗਨੀ ਨਾ ਬਿਖਾਨੇ ਮੋਟਾ ਅਕੇ ਲਾ ਲਿਆ ਹੋ, ਗਨੀ ਨਾ ਬਿਖਾਨੇ ਮੋਟਾ ਮੂਰੇ ਲਾ ਲਿਆ ਹੋ। ਸੀਗੇ ਦੋਵੇਂ ਦੀਨ ਦੇ, ਸੀਗੇ ਦੋਵੇਂ ਦੀਨ ਦੇ ਮੁਸਲਮਾਨ ਜੀ, ਮਾਛੀ ਵਾਲੇ ਵਿੱਚੋਂ ਉਹ ਮਿਹਰਬਾਨ ਜੀ, ਮਾਛੀ ਵਾਲੇ ਵਿੱਚੋਂ ਉਹ ਮਿਹਰਬਾਨ ਜੀ, ਸਦਕੇ ਪੁਰਸ਼ਿਆਂ ਦੀ ਹੱਥ ਤੋੜਤੀ, ਚੰਗਾ ਜਾਣੀ ਪਰਬ ਤੁਹਾਨੂੰ ਪੁੱਠੀ ਮੋੜਦੀ ਹੋ, ਗੰਗਾ ਜਾਣ ਪਰਬ ਤੁਹਾਨੂੰ ਪੁੱਠੀ ਮੋੜਦੀ, ਮਾਛੀ ਵਾਲੇ ਵਿੱਚੋਂ ਹੋ ਮਿਹਰਬਾਨ ਜੀ, ਮਾਛੀ ਵਾਲੇ ਵਿੱਚੋਂ ਹੋ ਮਿਹਰਬਾਨ ਜੀ, ਦਇਆ ਤੇ ਕਰਮ ਹੋ, ਦਇਆ ਤੇ ਕਰਮ ਪਾਸਾ ਵੱਟ ਨਾ ਰਹੇ, ਗਨੀ ਨਵੀ ਖਾਵੀ ਉਹ ਤੋਂ ਘੱਟ ਨਾ ਰਹੇ ਹੋ, ਗਨੀ ਨਵੀ ਖਾਵੀ ਉਹ ਤੋਂ ਘੱਟ ਨਾ ਰਹੇ, ਅੰਮ੍ਰਿਤ ਪਾਨ ਜੀ, ਮਾਛੀ ਵਾਲੇ ਵਿੱਚੋਂ ਉਹ ਮਿਹਰਬਾਨ ਜੀ, ਮਾਛੀ ਵਾਲੇ ਵਿੱਚੋਂ ਉਹ ਮਿਹਰਬਾਨ ਜੀ, ਯਾਰ ਸ਼ਬਦ ਕਰਦਾ ਯਾਰ
अंबर रोकन वाला दोवे डट के जब दलेर खाने दूरों देखा पलंग आंदा और गुरु होंगे भलेखा पाओगे तो चारे पासे सेना ने आके दलेर खा करना भी पलंग ला दो। दोनों भरा मुसलमान गनी ने देखा कहता है होश कर की समझदा तू साडा उच्चा पीर है गुरु मुर्शद ਉੱਚਦਾ ਪੀਰ ਆ ਸਾਡਾ ਤੂੰ ਇਹਦੇ ਬਣੀ ਝਾਕ ਨਹੀਂ ਸਕਦਾ ਜੇ ਗਨੀ ਨਬੀ ਖਾਂ ਮੁਸਲਮਾਨ ਨਾ ਹੁੰਦੇ ਤਾਂ ਹੋ ਸਕਦਾ ਦਲੇਰ ਖਾਂ ਨੂੰ ਇਸ ਗੱਲ ਦਾ ਵਿਸ਼ਵਾਸ ਨਾ ਹੁੰਦਾ ਉਹ ਘਬਰਾ ਗਿਆ ਉਹ ਕਹਿੰਦਾ ਵੀ ਇਹ ਜਿਹੜੇ ਦੋ ਮੁਸਲਮਾਨ ਬੱਚੇ ਨੇ ਇਹ ਕਹਿੰਦੇ ਨੇ ਵੀ ਸਾਡਾ ਉੱਚਦਾ ਪੀਰ ਹੈ ਉਹ ਕਹਿੰਦਾ ਗੱਲ ਇੱਕ ਹੈ ਮੈਂ ਜਾਣ ਤਾਂ ਨਹੀਂ ਦਿੰਦਾ ਦਲੇਰ ਖਾਂ ਦਾ ਜਿਵੇਂ ਇਹ ਪੀਰ ਹੈ ਮੈਂ ਕੋਈ ਪੀਰ ਮੰਗਾ ਕੇ ਮੁਨਸਬੀ ਕਰਵਾਉ ਵੀ ਜੇ ਤਾਂ ਇਹ ਪੀਰ ਹੋਇਆ ਚਲੇ ਜਾਇਓ ਸ਼ਾਇਦ ਗੁਰੂ ਦਾ ਹੋਵੇ ਉਹਦੇ ਕਰਾ ਲਿਆ ਮੁਨਸਬੀ ਉੱਥੇ ਇੱਕ ਪੀਰ ਮੁਹੰਮਦ ਬੜਾ ਤਕੜਾ ਪੀਰ ਸੀ ਉਸੇ ਇਲਾਕੇ ਦਾ ਉਹ ਪੀਰ ਨੂੰ ਬੁਲਾਇਆ ਪੀਰ ਮੁਹੰਮਦ ਨੂੰ ਦਲੇਰ ਖਾਂ ਕਹਿੰਦਾ ਵੀ ਇਹ ਵੀ ਪੀਰ ਹੈ ਤੂੰ ਵੀ ਪੀਰ ਹੈ ਇਹਦੀ ਮੁਨਸਬੀ ਕਰ ਵੀ ਪੀਰ ਵੀ ਹੈ ਇਹ ਕਿਤੇ ਗੁਰੂ ਤਾਂ ਨਹੀਂ ਦਸਵਾਂ ਭੁਲੇਖਾ ਦੇ ਕੇ ਨਿਕਲ ਜੇ ਅਸੀਂ ਤਾਂ ਚਾਰ ਸਵੇਰੇ ਖੜੀ ਹਾਂ ਉਹ ਜਿਹੜਾ ਪੀਰ ਮੁਹੰਮਦ ਸੀ ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਸਾਫ਼ ਕਰ ਦੇਣਾ ਦੋ ਮਿੰਟਾਂ 'ਚ ਜੇ ਪੀਰ ਹੋਇਆ ਮੈਂ ਤਾਂ ਤੁਹਾਨੂੰ ਸੱਚ ਦੱਸ ਦੂੰ ਜੇ ਪੀਰ ਨਹੀਂ ਹੈ ਤਾਂ ਵੀ ਦੱਸ ਦੂੰ ਆਹਦੇ ਨੇ ਜਦੋਂ ਨੇੜੇ ਹੋਇਆ ਨਾ ਪੀਰ ਮੁਹੰਮਦ ਉਹ ਐਂ ਵਸਤਰ ਉਠਾਇਆ ਮੁਖੜੇ ਤੋਂ ਜਿਵੇਂ ਫਿਰ ਬਿਜਲੀ ਦੀ ਲਸ਼ਕ ਆਉਂਦੀ ਹੈ ਜਦ ਐ ਆਈ ਫਿਰ ਦਿਲ ਸੁਣ ਕੀਤਾ ਉਹਨੇ ਵਸਤਰ ਉੱਥੇ ਰੱਖਤਾ ਉਹ ਝਲਕ ਸੀ ਜਿਹੜੀ ਮੈਂ ਤੁਹਾਡੇ ਇੱਕ ਮਿੰਟ ਹੋਰ ਖਰਾਬ ਕਰਾਂ ਸਾਰੀ ਦੁਨੀਆਂ ਚ ਜੇ ਸੋਚੀਏ ਵੱਡਾ ਭਗਤ ਪੈਗੰਬਰ ਮੂਸਾ ਹੋਇਆ ਕੋਹੇ ਤੂਰ ਪਹਾੜ ਤੇ ਬੰਦਗੀ ਕੀਤੀ ਖੁਦਾ ਕਹਿੰਦਾ ਮੂਸੇ ਮੰਗ ਕੀ ਮੰਗਦੇ ਉਹ ਕਹਿੰਦਾ ਦਰਸ਼ਨ ਮੰਗਦਾ ਮੇਰੇ ਅਕਾਲ ਪੁਰਖ ਕਹਿੰਦਾ ਦਰਸ਼ਨ ਤਾਂ ਮੇਰੇ ਹਣ ਨਹੀਂ ਦਰਸ਼ਨ ਨਹੀਂ ਮੈਂ ਦੇ ਸਕਦਾ ਹੋਰ ਕੁਛ ਵੀ ਮੰਗ ਲੈ ਉਹ ਮੂਸਾ ਕਹਿੰਦਾ ਦਰਸ਼ਨ ਨਹੀਂ ਹੁਣ ਕਹਿੰਦਾ ਨਹੀਂ ਹੁਣ
ਹੋਰ ਮੰਗ ਕਦੇ ਚੰਗਾ ਮੇਰੇ ਨਾਲ ਖਾਣਾ ਖਾਓ। ਮੂਸਾ ਪੈਗੰਬਰ ਕਹਿੰਦਾ ਜਦ ਖਾਣਾ ਖਾਊਗਾ ਦੇਖ ਲੂਗਾ ਕਿਹਾ ਜੇ ਵੀ ਤੈਂ ਕਹਿ ਹੋਰ ਕੁਛ ਵੀ ਮੰਗ ਲਿਆ ਖਾਣਾ ਖਾ ਮੇਰੇ ਨਾਲ ਵਾਦਾ ਠੀਕ ਹੈ ਆ ਜਾ। ਇੱਕ ਪਰਦਾ ਆ ਗਿਆ ਉੱਤੋਂ ਤੇ ਥਾਲ ਆ ਗਿਆ, ਦੂਜੇ ਪਾਸਿਓਂ ਆਵਾਜ਼ ਆਉਂਦੀ ਹੈ ਮੂਸੇ ਮੈਂ ਹਾਜ਼ਰ ਹਾਂ ਤੂੰ ਮੇਰੇ ਨਾਲ ਖਾਣਾ ਖਾਣ ਨਾ ਖਾ ਲੈ ਬਹਿ ਜਾ। ਵਾਦਾ ਠੀਕ ਹੈ ਧੋਖਾ ਫੇਰ ਵੀ ਹੋ ਗਿਆ। ਮੂਸਾ ਕਹਿੰਦੇ ਭੰਮਾ ਪ੍ਰਾਣ ਕੱਢ ਲਈ ਮੈਂ ਤਾਂ ਦੇਖਣੇ ਹੈ ਕਿਹਾ ਜਾ ਕੀ ਆਕਾਰ ਪੁਰਖ। ਉਹਨੇ ਕਿਹਾ ਪਰਦੇ ਹੀ ਮਨਾ ਜਾ ਸ਼ੱਕ ਦੇ ਭੱਜੂਗਾ ਜੇ ਭੱਜਿਆ ਜਾਂਦਾ ਲਿਖੂਗਾ ਵੀ ਕਿਹਾ ਜਾ ਉਸ ਤਾਂ ਲਿਖੂਗਾ। ਐਡੀ ਦਿਲੜੀ ਕੀਤੀ ਭਮਾ ਦਾ ਪ੍ਰਾਣ ਨਿਕਲ ਜਾਣ ਉਹਨੇ ਗਰਕ ਦੇ ਕੇ ਪਰਦਾ ਚੱਕਦਾ। ਜਦੋਂ ਪਰਦਾ ਚੱਕਿਆ ਜਿਵੇਂ ਕਰੋੜਾਂ ਸੂਰਜਾਂ ਦੀ ਲਾਈਟ ਆਉਂਦੀ ਹੈ ਜਦ ਹਿਰਦੇ ਤੱਕ ਗਈ ਸੁੰਨ ਹੋ ਕੇ ਡਿੱਗ ਪਿਆ। ਕਹਿੰਦੇ ਤਿੰਨ ਦਿਨ ਹੋਸ਼ ਨਹੀਂ ਆਏ ਮੂਸੇ ਨੂੰ, ਝਲਕ ਇੱਕ ਜਿਹੀ ਉਹ ਝਲਕ ਮੂਸੇ ਨੂੰ ਫਿਰ ਆਕਾਸ਼ ਪਾਣੀ ਹੋਏ ਭਲੇ ਲੋਕਾਂ ਦਰਸ਼ਨ ਨਹੀਂ ਹਨ ਕੋਈ ਦੁਨੀਆਂ ਦਾ ਭਗਤ ਕੋਈ ਪੀਰ ਪੈਗੰਬਰ ਨਹੀਂ ਕਹਿੰਦਾ ਰੱਬ ਇਹ ਜਿਹਾ ਹੋਊਗਾ ਨਿਰਾਕਾਰ ਹੈ ਚਲਕ ਹੈ। ਜੇ ਆਪਾਂ ਉਹਦੀਆਂ ਵਿਚਾਰਾਂ ਕਰੀਏ ਦਸ ਮਿੰਟ ਦਾ ਟਾਈਮ ਵੱਧ ਲੱਗਦਾ। ਮੈਂ ਹੋਰ ਬੇਨਤੀ ਕਰਦਾ ਜਦ ਪੀਰ ਮੁਹੰਮਦ ਨੂੰ ਉਹ ਝਲਕ ਨੇਤਰਾਂ ਦੀ ਗਈ ਕੰਮ ਉੱਠਿਆ ਉੱਥੇ ਬਸਤਰ ਲੱਖਤਾ ਕੀ ਕਹਿੰਦੇ ਮੈਂ ਕਿਸੇ ਲਿਖਾਰੀ ਦੀ ਗੱਲ ਸੁਣੀ ਉਹ ਕਹਿੰਦੇ ਪੀਰ ਮੁਹੰਮਦ ਪੜ੍ਹਾਉਂਦਾ ਹੁੰਦਾ ਪਹਿਲਾਂ ਫਾਰਸੀ ਦਸਵੇਂ ਗੁਰਾਂ ਨੇ ਉਹਨੇ ਆਖਦਾ ਸੇਵਕ ਸਮਝ ਕੇ ਛੱਡਤਾ। ਇਹ ਕੋਈ ਕੰਪੂਟੇਸ਼ਨ ਹੈ ਕਿਸੇ ਦਾ ਲਿਖਾਰੀ ਦਾ। ਇੱਕ ਤਾਂ ਦੱਸੋ ਪੀਰ ਮੁਹੰਮਦ ਨੂੰ ਇਹ ਨਹੀਂ ਪਤਾ ਵੀ ਸੈਨਾ ਤਾਂ ਕਿਹਦੀ ਦੁਸ਼ਮਣ ਹੈ ਮੁਗਲ ਹਕੂਮਤ ਦਿੱਲੀ ਤੱਕ ਮੈਂ ਬੋਲਦੀ ਹਾਂ ਝੂਠ ਤੇ ਮੈਨੂੰ ਕੌਣ ਛੱਡੂਗਾ। ਨਾਲੇ ਉਸ ਮੌਕੇ ਉਸ ਟਾਈਮ ਦੇ ਉੱਤੇ ਤਾਂ ਝਾੜ ਝੜ ਬੈਰੀ ਹੁੰਦਾ। ਪੀਰ ਮੁਹੰਮਦ ਇਹ ਨਹੀਂ ਕਹਿ ਸਕਦਾ ਕਿ ਵੀ ਹੈ ਤਾਂ ਦਸਵਾਂ ਗੁਰੂ ਮੈਂ ਪੀਰ ਕਹਿੰਦੇ ਹਾਂ ਬਿਲਕੁਲ ਨਹੀਂ। ਕਈ ਲਿਖਾਰੀ ਇਹੋ ਜਿਹੇ ਨੀਚ ਦੇਖੇ ਨੇ। ਮੈਂ ਗੁਰੂ ਅਮਰਦਾਸ ਮਹਾਰਾਜ ਦਾ ਇਤਿਹਾਸ ਲਿਖਿਆ ਉਹਦੇ ਵਿੱਚ ਵੀ ਗੁਰੂ ਅਮਰਦਾਸ ਜੀ ਜਦ ਗੁਰੂ ਅੰਗਦ ਜੀ ਦੇ ਦਰਸ਼ਨਾਂ ਨੂੰ ਗਏ ਪਹਿਲਾਂ ਉਹ ਲਿਖਾਰੀ ਕਹਿੰਦਾ ਪਹਿਲੇ ਦਿਨ ਜਦ ਗੁਰੂ ਅਮਰਦਾਸ ਗਏ ਗੁਰੂ ਅੰਗਦ ਦੇ ਲੰਗਰ ਚ ਮਾਸ ਬਣਿਆ ਹੋਇਆ ਸੀ ਮਾਸ। ਮੈਂ ਆਖਿਆ ਕਿਤਾਬ ਨੂੰ ਅੱਗ ਲਾ ਦੇ ਗੁਰੂ ਨਾਨਕ ਦੇ ਦਰਬਾਰ ਵਿੱਚ ਗੁਰੂ ਅੰਗਦ ਸਾਹਿਬ ਦੇ ਦਰਸ਼ਨਾਂ ਨੂੰ ਗਿਆ ਅਮਰਦਾਸ ਪਹਿਲੇ ਦਿਨ ਮਾਸ ਬਣਿਆ ਹੋਇਆ ਸੀ। ਉੱਥੇ ਜਿਹੜੇ ਲਿਖਾਰੀ ਮਾਸਾਹਾਰੀ ਹੁੰਦੇ ਨੇ ਉਹ ਐਂ ਲਿਖ ਦਿੰਦੇ ਨੇ ਕਿ ਕੋਈ ਗੱਲ ਨਹੀਂ ਹੈ ਕਾਸ਼ ਉਹਨਾਂ ਦਾ ਬਲ ਭਰਮ ਉੱਠ ਰਿਹਾ ਹੁੰਦਾ। ਹੁਣ ਇੱਥੇ ਸਮਝੋ ਜਦੋਂ ਝਲਕ ਦੇ ਪਾਗਲ ਬਣਾ ਤਾ ਹੋਸ਼ ਕਿਤੇ ਕਿਤੇ ਰਹਿ ਗਏ ਉਹਨੇ ਹੱਥ ਬੰਨ੍ਹੇ ਸਰਸਾ ਬਸਤਰ ਆ ਜਾਵੇ ਉਸ ਦਲੇਰ ਖਾਂ ਨੂੰ ਦਲੇਰ ਖਾਂ ਸੈਨਾਪਤੀਓ ਇਹ ਪੀਰ ਨਹੀਂ ਇਹ ਤਾਂ ਕੋਈ ਪੀਰਾਂ ਦਾ ਵੱਡਾ ਪੀਰ ਹੈ ਇਹਨੂੰ ਨਮਸਕਾਰ ਕਰੋ ਸਾਰੇ ਸਿੱਜਦਾ ਕਰੋ ਜੇ ਇਹਦਾ ਇੱਡੂ ਗਾਹ ਪੜਦਾ ਫਰਵਾਉਂਦੇ ਜੜਾਂ ਪੱਟ ਦੂ ਇਹ ਕੋਈ ਪਾਵਰ ਹੈ ਕੋਈ ਸ਼ਕਤੀ ਹੈ। ਮੈਂ ਮਸਾਬ ਦੇ ਭਾਗੀ ਬਚਿਆ ਹੁਣ ਇੱਥੇ ਕਵਿਤਾ ਸੁਣੋ ਕਹਿੰਦਾ ਸੀ ਪੀਰ ਮੁਹੰਮਦ ਇਹ ਤਾਂ ਪੀਰਾਂ ਦਾ ਪੀਰ ਹੈ ਜਦ ਝਲਕ ਹਿਰਦੇ ਤੱਕ ਗਈ ਅਕਸ਼ੀਰ ਅੰਮ੍ਰਿਤ ਰੋਮ ਰੋਮ ਚ ਰਮ ਗਿਆ ਫਿਰ ਪੀਰ ਮੁਹੰਮਦ ਨੇ ਅਰਦਾਸ ਬੇਨਤੀ ਕੀਤੀ ਕਿਉਂ ਕਹਿੰਦੇ ਹੋ ਸਤਿਗੁਰ ਦਾ ਪਲੰਗ ਰੋਕ ਕੇ ਜਦ ਪਾਇਆ ਸੀ ਕਾਜੀ ਜੀ ਪੀਰ ਮੁਹੰਮਦ ਉਹਨੂੰ ਸਦਵਾਇਆ ਸੀ ਕਾਜੀ ਜੀ ਕਰੋ ਫੈਸਲਾ ਬੰਨੇ ਦਿਲ ਤੀਰ ਹੈ ਕਹਿੰਦਾ ਸੀ ਪੀਰ ਮੁਹੰਮਦ ਪੀਰਾਂ ਦਾ ਪੀਰ ਹੈ ਕਹਿੰਦਾ ਸੀ ਪੀਰ ਮੁਹੰਮਦ ਕਾਜਮ ਤਹਿਮਤ ਨੀਲਾ ਹਰ ਕੇ ਉਠਾਇਆ ਸੀ ਕਾਦਰ ਦੇ ਕੁਦਰਤ ਵਾਲਾ ਕੁਦਰਤ ਦੇ ਕਾਦਰ ਵਾਲਾ ਦਰਸ਼ਨ ਜਦ ਪਾਇਆ ਸੀ ਇਸ ਤੱਕ ਗਈ ਵਾਸ਼ਨਾ ਅੰਮ੍ਰਿਤ ਅਕਸੀਰ ਕਹਿੰਦਾ ਸੀ ਪੀਰ ਮੁਹੰਮਦ ਪੀਰਾਂ ਦਾ ਪੀਰ ਹੈ ਕਹਿੰਦਾ ਸੀ ਪੀਰ ਮੁਹੰਮਦ ਮਾਲਕ ਨਾ ਸਮਝ ਗੁਰਸਲੋ ਕਹਿੰਦਾ ਪੜਾਇਆ ਸੀ ਬਿਜਲੀ ਦੀ ਲਿਸ਼ਕੀ ਇਕਦਮ ਦਰਸ਼ਨ ਜਗ ਪਾਇਆ ਸੀ ਤਸ
ਗਏ ਜਾ ਦਿਲ ਵਿੱਚ ਦੋਵੇਂ ਤੱਕ ਗਏ ਜਾ ਦਿਲ ਵਿੱਚ ਦੋਵੇਂ ਨਜ਼ਰਾਂ ਦੇ ਤੀਰ ਹੈ ਕਹਿੰਦਾ ਸੀ ਪੀਰ ਮੁਹੰਮਦ ਪੀਰ ਦਾ ਪੀਰ ਹੈ ਕਹਿੰਦਾ ਸੀ ਪੀਰ ਮੁਹੰਮਦ ਜਨੂੰ ਕਹਿੰਦਾ ਕਾਰੀ ਧੋਖਾ ਕੋਈ ਖਾਇਓ ਨਾ ਸੁੱਤਾ ਸ਼ੇ ਬਣੀ ਦਾ ਇਹਨੂੰ ਜਗਾਇਓ ਨਾ ਕਰ ਦੂਗੀ ਕਤਲ ਯੋਸਰੀ ਨਜ਼ਰ ਸ਼ਮਸ਼ੀਰ ਕਹਿੰਦਾ ਸੀ ਪੀਰ ਮੁਹੰਮਦ ਪੀਰਾਂ ਦਾ ਪੀਰ ਹੈ ਕਹਿੰਦਾ ਸੀ ਪੀਰ ਮੁਹੰਮਦ ਹੋ ਜੰਗਲ ਦੀ ਅਗਨੀ ਵਾਂਗੋ ਅਗਨੀ ਪੜਦਾ ਦੂੰਗਾ ਬੰਸ ਦੀਆਂ ਜੜਾਂ ਪੱਟ ਕੇ ਤੇਰਾ ਦੂੰਗਾ ਜਿਹੜਾ ਕੋਈ ਰੋਕੂ ਇਸ ਨੂੰ ਹੋ ਜਿਹੜਾ ਕੋਈ ਰੋਕੂ ਲੈ ਲੋ ਉਹਦੀ ਖੀਰ ਹੈ ਕਹਿੰਦਾ ਸੀ ਪੀਰ ਮੁਹੰਮਦ ਪੀਰ ਦਾ ਪੀਰ ਹੈ ਕਹਿੰਦਾ ਸੀ ਪੀਰ ਮੁਹੰਮਦ ਇਹ ਇੱਕ ਆਲਮ ਸਾਜਲ ਸਿਰਦਾ ਕਰ ਤੋੜ ਦਿਓ ਤਨ ਮਨ ਕਰ ਪੇਗਾ ਮੇਰੀ ਪੱਲਿਓ ਪਜੋੜ ਦਿਓ ਕੰਨ ਲਾ ਕੇ ਸੁਣਦਾ ਮੌਲਾ ਓ ਕੰਨ ਲਾ ਕੇ ਸੁਣਦਾ ਮੌਲਾ ਇਹਦੀ ਤਕਰੀਰ ਹੈ ਕਹਿੰਦਾ ਸੀ ਪੀਰ ਮੁਹੰਮਦ ਪੀਰਾਂ ਦਾ ਪੀਰ ਹੈ ਕਹਿੰਦਾ ਸੀ ਪੀਰ ਮੁਹੰਮਦ ਕਈ ਸਭਨਾ ਨੇ ਸਿਜਦਾ ਕੀਤਾ ਦੁਨੀਆਂ ਦੇ ਮਾਲਕ ਸ਼ਾਮ ਸ਼ਾਮ ਮੋਰਗਿਟ ਕੀਤਾ ਹਲਕ ਤੇ ਖਾਲਕ ਨਾ ਵਿੱਚ ਰੱਖ ਬਰਾੜਾ ਫਿਰ ਦੇ ਵਿੱਚ ਰੱਖ ਬਰਾੜਾ ਉਹਦੀ ਤਸਵੀਰ ਨਾ ਕਹਿੰਦਾ ਸੀ ਪੀਰ ਮੁਹੰਮਦ ਪੀਰਾਂ ਦੇ ਪੀਰ ਨਾ ਕਹਿੰਦਾ ਸੀ ਪੀਰ ਮੁਹੰਮਦ ਬੇਨਤੀ ਏਦਾਂ ਸ਼ਹਿਨਸ਼ਾਹ ਐਨ ਫੌਜਾਂ ਦੇ ਸੈਂਟਰ ਵਿੱਚੋਂ ਸਿਜਦਾ ਕਰ ਕਰਕੇ ਨਮਸਕਾਰਾ ਕਰ ਕਰਕੇ ਉਹਨਾਂ ਜ਼ਾਲਮਾਂ ਦੀ ਸੈਨਾ ਨੇ ਸਤਿਗੁਰਾਂ ਨੂੰ ਵਿਦਾ ਕੀਤਾ ਸੀ ਅੱਗੇ ਦੀ ਵਿਚਾਰਾਂ ਕਿਤੇ ਫੇਰ ਕਰਾਂਗੇ ਸਮਾਂ ਸਮਾਪਤ ਹੈ ਆ ਗਿਆ।